डेरा डेरा बाबा नानक कहिंदे जिहड़ा भी ना अपने तुहानूं पता ही होणा डेरा किहनूं कहिंदे जिहनूं जिहड़ा इह खेतां विच घर पा लैंदे आ ते खेती करदे हुंदे आ उसनूं डेरा कहिण लग जांदे आ। इत्थे भी डेरा सी डेरे तों डेरा बाबा नानक जिथे बाबा साडा नानक खेती करदा हुंदा सी। इस तों 3 किलोमीटर दूर दूजी साइड करतारपुर साहिब आ ते असीं इत्थे पुज्जे ते कल नूं करतारपुर साहिब जाणा ते वीडियो तुसीं सारी देखो ते होर वी तुहानूं इत्थे इक दो गल्लां दसूंगा ते आपां करदे वीडियो शुरू। मेरे वल्लों तुहानूं सारिआं नूं प्यार भरी सत श्री अकाल। पाकिस्तान चलिआ जी करतारपुर साहिब ते सारी बुकिंग कराई, उह सानूं सारा इस वीडियो एक्सप्लेन करूगा कित्थों तुसीं बुकिंग कराउणी सारा इस वीडियो दस दूंगा। अगली वीडियो 'च भी दसूंगा मैं जदों आपां जांदे आ करतारपुर साहिब नूं पहले दिन घर तों चलदे ते सब तों पहलां आपां नूं चाहिए अपने कोल पासपोर्ट। पासपोर्ट ते दूजा आपां जिहड़ा ETA फार्म हुंदा उहदे हार्ड कॉपियां तुहाडे कोल चाहीदियां उहदियां ते करोना वैक्सीन दियां फोटो कापियां। जे तुहाडे कोल करोना दे टीके नहीं लगे हुए फिर तुहानूं नैगेटिव रिपोर्ट नाल लै के जाणी पैणी है। बाकी मैं जी अगली वीडियो बनाऊँ उस पूरा एक्सप्लेन भी करूँगा तो ये मोटा मोटा दसदा। जो आप जाने पहले करतारपुर साहब जाते हैं तो एक दो चीज़ा दी है पासपोर्ट थानू जरूरी चाहिए ही चाहिए है। एक मैं होर बड़ा क्वेश्चन मैं कहता अगली वीडियो दसा सारा तो हूँ आराम चलते हैं तो डेरा बाबा नानक चलें जी उत्थे स्टे करेंगे तो दरबार साहब भी स्टे कर सकते उत्थों तो भी घंटे डेढ़ घंटे का रस्ता है दरबार साहब तो भी पर डेरा बाबा नानक सिर्फ 10 मिनट का रस्ता है उत्थे। चलो वीडियो तुम देख दो एक्सप्लेन मैं करता रहूँगा मैं तिने कोरोना वैक्सीन वाले आते मैं पुलिस ज्यादा सीरियस चीजा नहीं दिखा सकता कोरोना वैक्सीन वाले आते दूजा है जी अपने थले पे जेडे आ जी ETA फार्म आ ठीक है जी इलैक्ट्रॉनिक ट्रैवल अथॉरिटीजन ठीक है जी ये जरूरी है जी ठीक है। तो बाकी थले गाइडलाइन लिखी हुई उन्होंने भी क्या कुछ लिखा नोट भी तुम क्या कुछ ना कैरी कर सकते सारा कुछ लिखा है ठीक है जी। लिखा 7 किलो तुम लेके जा सकते हैं जो भी है इतने सारा कुछ 7 किलो किन्ने पैसे सारा कुछ लिख सकते कोई ड्रिंकिंग स्मोकिंग चीज़ नहीं तुम लेके जा सकते ठीक है जी। ये दोनों फार्म जरूरी जिदा मैं पहला दसिया ना भी ये दोनों फार्म जरूरी है तीन चीज़ा जरूरी चाहिए एक तो ETA फार्म थोड़े कन्फर्म हो आ जाए तो दूजा कोरोना वैक्सीन तो तीजा पासपोर्ट उत्थे जाने वास्ते आ पाले सारे डॉक्यूमेंट तिना के पासपोर्ट तो पेपर बस। लो जी फगवाड़े पहुँच गए हैं तो इतने जाते जाते मैं क्या भी मेरा जो नॉर्वे का मालिक है उन्होंने मिल चलते हैं उन्होंने फोन आया से सुबह जो असी खेतों से तो मैं कहा असी जाना करतारपुर साहब न तो जाते जाते मैं थोड़ा मिल चलते हैं तो करते पुराने यादा ताजी नॉर्वे वाली नाले थोनू बुला उन्होंने तो बाजार चुन पा लिया फगवाड़े वाले असी जलंधर पहुंच गए तो इतने तो भी हाले 1.5 घंटा 2 घंटे कह रहे डेरा बाबा नानक पहुंचने तो अगर दिखाऊंगा तो मैं जितों मुड़ना मैं मुड़ना बाबे बकाले तो बाबे बकाले तो बटाला बटाले तो डेरा बाबा नानक बहुत वधिया रोड है ये जे तुम इधरों आते हैं जलंधर अपना जलंधर साइड तो जो अपना लुधियाने वाली साइड तो यह रोड ना बाबे बकाले वाला रोड बहुत सोहना रोड है बाबा बकाले तो बटाला भी दिखाऊंगा अगे अगे जितों मोड़ मुड़ना मैं तो जलंधर शहर आ गया जी आ तेल पाते गड्डी जी 3000 का लो जी ब्यास तो थोड़ा अगे आ गया ना फिर इतने मोड़ मुड़ना बाबे बकाले तो हूँ तो नेरा हो चलिया कट लो भाई ओए ठीक है कट ला गड्डी अगे जो हम इधर पुल बन रहे जो ये पुल बन गए ना फिर थोड़े हो जो अमृतसर जाते हैं तो रास्ता होर ईजी हो जूगा मैं इतने ना बाबे बकाले बोलती है हूँ इतने अगर बाबे बकाले मुड़ जाना अपने इतने तो पहला तेने ने सड़क छड़ी तो 1.5 किलोमीटर अगे जाके फिर वापस आए बस कर बोल रहा हूँ
ਅਸੀਂ ਪਾਲੇ ਰੋਡ ਤੋਂ 1.5 ਕਿਲੋਮੀਟਰ ਅੱਗੇ ਉੱਪਰ ਨੂੰ ਘੁੰਮ ਕੇ ਆਏ ਜੀ, ਯੂ ਟਰਨ ਅੱਗੇ ਜਾ ਕੇ ਮਿਲਿਆ ਸਾਨੂੰ। ਇੱਧਰ ਕੋਈ ਯੂ ਟਰਨ ਨਹੀਂ ਤਾਂ ਹੈਗਾ, ਹੁਣ ਇੱਥੋਂ ਅਸੀਂ ਫਿਰ ਮੁੜਨਾ। ਬਸ ਮੈਂ ਦਿਖਾਉਂਦਾ ਸਾਨੂੰ ਅੱਗੇ ਜਾ ਕੇ। ਲਓ ਜੀ ਹੁਣ ਅਸੀਂ ਇੱਧਰ ਨੂੰ ਮੁੜ ਜਾਣਾ। ਹਾਂ ਨਹੀਂ, ਪਹਿਲਾਂ ਇੱਧਰ ਨੂੰ ਇੱਕ ਰਸਤਾ ਹੁੰਦਾ ਤਾ, ਪਹਿਲਾਂ ਉਹਨਾਂ ਨੇ ਬੰਦ ਕਰਿਆ ਹੋਇਆ ਹੁਣ, ਅਤੇ ਆਹ ਮੁੜ ਕੇ ਅੱਗੇ ਜਾ ਕੇ ਪੁਲ ਆ ਜਾਣਾ। ਬਸ ਆਹ ਇਹਦੀ ਨਿਸ਼ਾਨੀ ਰੱਖਿਓ ਵੀ ਆਹ ਸਹੀ ਰੋਡ ਆ, ਅਸੀਂ ਇਹਦੇ ਅੱਗੇ ਰੋਡ ਚੜ੍ਹ ਜਾਣਾ ਉੱਪਰ ਨੂੰ। ਬਸ ਆਹ ਲਓ ਜੀ ਹੁਣ ਪੈ ਗਏ ਜੀ ਬਾਬੇ ਬਕਾਲੇ ਨੂੰ। ਬਾਬੇ ਬਕਾਲੇ 'ਤੇ ਜਾਣਾ ਸੀ ਗਾਹਾਂ ਬਟਾਲਾ, ਬਟਾਲੇ ਤੋਂ ਡੇਰਾ ਬਾਬਾ ਨਾਨਕ ਦਿਖਾਊਂਗਾ ਅੱਗੇ ਵੀ ਫਿਰ ਮੈਂ। ਲਓ ਜੀ ਬਟਾਲੇ ਆ ਗਏ ਹਾਂ। ਬਟਾਲੇ 'ਤੇ ਜਿਹੜਾ ਬਾਹਰੇ ਬਾਹਰ ਰੋਡ ਆ ਨਾ ਉਹਨੂੰ ਪੈ ਗਏ ਸੀ ਬਾਈਪਾਸ, ਜਿਹੜਾ ਬਾਹਰੇ ਬਾਹਰ ਆ ਬਟਾਲੇ ਦੇ ਵਿੱਚ ਨੂੰ ਨਾ ਪਾ ਲਿਓ, ਅਤੇ ਜੇ ਤੁਸੀਂ ਮੈਪ ਲਾਓ ਨਾ ਵਿੱਚ ਨੂੰ ਪਾ ਲੈਣਾ, ਪਰ ਬਟਾਲੇ ਦੇ ਨਾ ਬਾਹਰੇ ਬਾਹਰ ਰੋਡ ਨਿਕਲ ਜਾਂਦਾ ਇੱਕ, ਬਟਾਲੇ ਥੋੜ੍ਹਾ ਜਿਹਾ ਰੋਕ ਲਏ ਪਿੱਛੇ ਗੱਡੀ ਜਾਂ ਬਟਾਲੇ ਦੇ ਵੜਨ ਦੇ ਵਿੱਚ ਨਾ, ਅਤੇ ਬਟਾਲੇ ਦੇ ਉੱਪਰ ਨੂੰ ਰੋਡ ਘੁੰਮਾਉਂਦਾ ਸਿੱਧਾ ਫਿਰ ਡੇਰਾ ਬਾਬਾ ਨਾਨਕ ਚੱਲੀ ਜਾਂਦਾ ਰੋਡ। ਉਹ ਤਾਂ ਹੁਣ ਹਨੇਰਾ ਨਹੀਂ ਤਾਂ ਮੈਂ ਤੁਹਾਨੂੰ ਦਿਨ 'ਚ ਦਿਖਾਉਣਾ, ਤਾਂ ਮੈਂ ਸਮਝਾਊਂਗਾ ਥੋੜ੍ਹਾ ਜਿਹਾ ਮੈਂ। ਲਓ ਜੀ ਪੁੱਜ ਗਏ ਡੇਰਾ ਬਾਬਾ ਨਾਨਕ। ਹੁਣ ਇੱਥੇ ਤਾਂ ਪਤਾ ਕਰਨਾ ਪੈਣਾ, ਇੱਥੇ ਥੱਲੇ ਜਾਣਾ ਪੈਣਾ, ਉੱਪਰ ਜਾਣਾ ਪੈਣਾ। ਚੱਲ ਦੇਖਦੇ ਨੇ ਅੱਗੇ ਤੇ ਮੁੜ ਆਵਾਂਗੇ। ਅਸੀਂ ਪਿੰਡ ਦੇ ਸ਼ਹਿਰ ਦੇ ਵਿੱਚ ਨੂੰ ਨਹੀਂ ਪਾਈ ਇਹ ਗੱਡੀ, ਅਤੇ ਬਾਹਰੇ ਬਾਹਰ ਪਾ ਲਈ, ਮੈਂ ਕਹਿੰਦਾ ਗਲਤ ਆ ਗਏ ਆਪਾਂ, ਇੱਧਰ ਅੰਦਰ ਪਾਉਣੀ ਦੀ ਗੱਡੀ। ਹੁਣ ਫਿਰ ਮੋੜਨਾ ਨਹੀਂ, ਦੇਖਦੇ ਹਾਂ ਅੱਗੇ ਤੇ ਹੋਊਗਾ ਨਾ। ਐਂ ਵੀ ਤਾਂ ਟਰਨ ਹੁੰਦਾ ਜਿਹੜੇ ਨੇ, ਉਹ ਸ਼ਹਿਰ ਤੋਂ ਐਂ ਪਾ ਕੇ ਇੱਧਰ ਨੂੰ ਆਉਣਾ, ਸਿੱਧਾ ਕਰਤਾਰਪੁਰ ਨੂੰ ਚਲੇ ਜਾਂਦੇ। ਕਿੰਨਾ ਸੋਹਣਾ ਰੋਡ ਬਣਾਇਆ ਜਿਹੜਾ ਆਪਣਾ ਵਾਹਗੇ ਬਾਰਡਰ ਪਰ ਨੂੰ ਜਾਂਦਾ, ਕਰਤਾਰੀ ਰੋਡ ਨੂੰ ਜਾਂਦਾ। ਡੇਰਾ ਬਾਬਾ ਨਾਨਕ ਮੈਂ ਜਿੱਥੇ ਲੋਕ ਘੁੰਮਦੇ ਫਿਰਦੇ ਨਾ ਸ਼ਹਿਰ ਕਰਨ ਆਏ ਹੋਏ ਆ, ਉਹਦਾ ਡਿੱਪਰ ਵੀ ਲਾ ਲਿਆ। ਠੀਕ ਹੈ ਜੀ, ਆਹ ਮੁੜਨਾ ਫਿਰ ਇੱਥੇ ਨੂੰ। ਦੇਖੀ ਵੀਰੇ ਉਹ ਸਾਈਡ ਦੇ ਮੁੜਾ ਜਾਵੇ ਬੱਚੇ ਉਹ। ਚਲ ਬਈ ਇੱਧਰ ਨੂੰ ਜਾਣਾ ਆਪਾਂ ਨੇ, ਆ ਜਾਂਦਾ ਇੱਧਰ ਪਿੱਛੇ ਨਾ ਆਉਂਦਾ ਹੋਵੇ। ਲੰਘ ਜੇ ਬਾਈ, ਕਰ ਲਾ ਹੌਲੀ ਮਾੜੀ ਆਪਣੀ ਗੱਡੀ ਯਾਰ। ਇੱਕ ਦਿਖਾਊਂਗਾ ਇੱਥੇ ਨੂੰ, ਉਹ ਵੀ ਬਹੁਤ ਸੋਹਣਾ ਬਣਾਇਆ ਹੋਇਆ ਡੇਰਾ ਬਾਬਾ ਨਾਨਕ ਦਾ, ਫੋਟੋ ਖਿੱਚਣ ਵਾਸਤੇ ਅੱਗੇ ਜਾ ਕੇ ਆਉਂਦਾ ਇੱਕ ਜਗ੍ਹਾ, ਦਿਖਾਊਂਗਾ ਤੁਹਾਨੂੰ ਮੈਂ। ਇਹ ਇੱਥੇ ਸਾਈਡ ਪਰ ਮੁੜ ਕੇ ਆਉਂਦਾ, ਉਹ ਬਹੁਤ ਸੋਹਣਾ ਲੋਗੋ ਜਿਹਾ ਬਣਾਇਆ ਉਹਨਾਂ ਨੇ, ਲਿਖਿਆ ਇੱਧਰ ਡੇਰਾ ਬਾਬਾ ਨਾਨਕ। ਨਹੀਂ ਨਹੀਂ ਗਲੀ 'ਚ ਨਹੀਂ ਜਾਣਾ, ਬਾਹਰੇ ਬਾਹਰ ਜਾਣਾ ਆਪਾਂ ਨੇ। ਇੱਥੇ ਨਾ ਲੋਕ ਫੋਟੋਆਂ ਖਿੱਚਦੇ ਫਿਰ, ਆਹ ਕਿੰਨਾ ਸੋਹਣਾ ਇੱਥੇ ਬਣਾਇਆ ਫਿਰ ਇਹਨਾਂ ਨੇ, ਕਰਦਾ ਮੈਂ ਡੇਰਾ ਬਾਬਾ ਨਾਨਕ ਜਿਹਦਾ ਆਈ ਲਵ ਚੰਡੀਗੜ੍ਹ ਨੀ। ਹਾਂ ਲਓ ਜੀ ਪੁੱਜ ਗਏ ਜੀ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ, ਅਤੇ ਪੁੱਜ ਤਾਂ ਹਨੇਰਾ ਹੋਇਆ ਗਿਆ। ਕੋਈ ਗੱਡੀ ਨਿਕਲੀ ਅੰਦਰੋਂ ਇੱਥੇ ਨੂੰ ਐਂਟਰ ਸਾਹਿਬ ਦਾ, ਆਹ ਜਿਹੜੀ ਉੱਧਰ ਤੋਂ ਅੰਦਰ ਨੂੰ ਆ ਜਾਣੀ ਸੀ ਸੜਕ, ਫਿਰ ਮੈਂ ਬਾਹਰੋਂ ਬਾਹਰੇ ਪਾ ਲਈ ਮੈਂ ਕਿਹਾ ਚਲੋ ਉਹ ਆਏ ਸਤਨਾਮ ਸੱਚਾ ਪਾਤਸ਼ਾਹ। ਇੱਥੇ ਖੜਾਈ ਹੈ ਗੱਡੀ, ਉਹ ਗੱਡੀਆਂ ਖੜੀ ਜਿਹਨੇ ਸਵੇਰੇ ਜਾਣਾ, ਇੱਥੇ ਆ ਜਾਂਦੇ ਕਈ ਬੰਦੇ। ਤੁਸੀਂ ਵੀ ਇੱਥੇ ਆ ਸਕਦੇ, ਸਟੇ ਕਰ ਸਕਦੇ, ਜਿੱਦਾਂ ਮੈਂ ਪਹਿਲਾਂ ਕਿਹਾ। ਇਨ 200 ਮੀਟਰਸ ਟਰਨ ਲੈਫਟ। ਬਸ ਕਰ ਭਾਈ ਹੁਣ ਅਸੀਂ ਪੁੱਜ ਗਏ, ਕਾਫੀ ਗੱਡੀਆਂ ਖੜੀਆਂ, ਗੱਡੀ ਖੜਾ ਦੀ ਇੱਥੇ। ਹਾਂ ਲਓ ਜੀ ਵੀਰ ਜੀ, ਇਹ 7 ਨੰਬਰ ਰੂਮ 'ਚ ਬੈਠਦੇ ਨੇ, ਜਿਹੜੇ ਰੂਮ ਆਪਣੇ ਕਰਦੇ ਇੱਥੇ ਬੁੱਕ ਕਰਦੇ ਨੇ, ਅਤੇ ਵੀਰ ਨੇ ਪਛਾਣ ਲਿਆ, ਕਹਿੰਦਾ ਤੁਸੀਂ ਯੂਟਿਊਬਰ। ਮੈਂ ਕਿਹਾ ਹਾਂ ਹਾਂ, ਸ਼ੁਕਰੀਆ ਵੀਰੇ ਤੁਹਾਡਾ। ਅਤੇ ਵੀਰ ਲੰਗਰ ਛਕਣ ਗਏ ਹੋਏ ਅਤੇ ਹੁਣ 7 ਨੰਬਰ ਜਿਹੜਾ ਸਾਡਾ ਰੂਮ ਦੇ ਦੇਣਾ ਪਈਆਂ ਨੇ। ਠੀਕ ਹੈ, ਸ਼ੁਕਰੀਆ ਵੀਰੇ। ਲਓ ਜੀ ਸਾਨੂੰ ਰੂਮ ਮਿਲ ਗਿਆ, ਮੈਂ ਇਹਨੂੰ ਕਿਹਾ ਮੈਂ ਗੱਡੀ ਇੱਥੇ ਨੇੜੇ ਲਿਆ, ਸਮਾਨ ਲਾ ਲੈਂਦੇ ਹਾਂ। ਰੂਮ ਨੰਬਰ 37 ਮਿਲਿਆ ਸਾਨੂੰ, ਆਹ ਬਾਕੀ ਦਿਖਾਉਂਦਾ ਸਾਨੂੰ ਮੈਂ। ਮੈਂ ਕਿਹਾ ਸਮਾਨ ਲਾ ਲਈਏ, ਇੱਥੇ ਗੱਡੀ ਨੇੜੇ ਅਤੇ ਉੱਪਰ ਲੈ ਜਾਵਾਂਗਾ ਸਮਾਨ। ਚਾਰ ਬੰਦਿਆਂ ਵਾਸਤੇ ਰੂਮ ਹੈ, ਬਹੁਤ ਸੋਹਣਾ ਰੂਮ ਹੈ। ਅਤੇ ਹੁਣ ਲੰਗਰ ਛਕਦੇ ਹਾਂ ਅਤੇ ਚੱਲੀਏ, ਲੋਕ ਲਾਈਏ ਦੁਬਾਰੇ, ਪਰ ਹੁਣ ਮੈਂ ਲਾ ਦੇ ਲੋਕ ਉੱਥੇ। ਸੁਖਾਸਨ ਹੋ ਗਿਆ ਅਤੇ ਦਰਬਾਰ ਸਾਹਿਬ ਦਾ ਦਰਵਾਜ਼ਾ ਬੰਦ ਹੋ ਗਿਆ, ਅਤੇ ਕੱਲ੍ਹ ਸੁਬਹਾ ਦਰਸ਼ਨ ਕਰਾਂਗੇ ਹੁਣ। ਅਤੇ ਪਹਿਲਾਂ ਇੱਧਰ ਹੁੰਦਾ ਸੀ, ਹੁਣ ਇੱਥੇ ਮੈਂ ਲੰਗਰ ਹਾਲ ਬਣਾ ਦਿੱਤਾ ਇਹਨਾਂ ਨੇ, ਅਤੇ ਹੁਣ ਸਾਹਮਣੇ ਜਿਹੜਾ ਮੇਨ ਆ ਦਰਬਾਰ ਸਾਹਿਬ ਇਹ ਖੁੱਲ੍ਹ ਗਿਆ ਹੁਣ, ਮੇਲਾ ਸੁਖਾਸਨ ਹੋਇਆ ਹੋਇਆ, ਅਤੇ ਕੱਲ੍ਹ ਕਰਾਂਗੇ ਜੀ ਦਰਸ਼ਨ। ਅਤੇ ਉੱਧਰ ਉਹ ਸਾਹਮਣੇ ਜੋੜਾ ਘਰ ਹੈ, ਚੱਲਦੇ ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ। ਡੇਰਾ ਬਾਬਾ ਨਾਨਕ, ਕਹਿੰਦੇ ਜੋ ਖੇਤਾਂ ਵਿੱਚ ਬੰਦਾ ਕੋਈ ਘਰ ਪਾ ਲੈਂਦਾ ਹੈ
ਇੱਥੇ ਖੇਤਾਂ ਉਹਨੂੰ ਡੇਰਾ ਕਹਿਣ ਲੱਗ ਜਾਂਦੇ। ਇੱਥੇ ਵੀ ਸਾਡਾ ਬਾਬਾ ਨਾਨਕ ਖੇਤੀ ਕਰਦਾ ਹੁੰਦਾ ਸੀ, ਬਾਬੇ ਨਾਨਕ ਦਾ ਘਰ ਸੀ। ਇੱਥੇ ਹੋਰ ਵੀ ਗੁਰਦੁਆਰੇ ਸਾਹਿਬ ਹਨ ਅਤੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਵੀ ਕੱਲ੍ਹ ਨੂੰ ਦਰਸ਼ਨ ਕਰਾਉਣ ਦੇ। ਅਤੇ ਇਹ ਇੱਥੇ ਬਣ ਗਏ ਡੇਰਾ ਬਾਬਾ ਨਾਨਕ, ਅਤੇ ਹੁਣ ਸੰਗਤਾਂ ਸਾਹਮਣੇ ਆਪਣਾ ਸੇਵਾ ਕਰ ਰਹੀਆਂ ਨੇ ਅਤੇ ਸੁਖਾਸਨ ਹੋ ਚੁੱਕਿਆ ਜਿੱਦਾਂ ਮੈਂ ਪਹਿਲਾਂ ਕਿਹਾ। ਅਤੇ ਜਦੋਂ ਤੁਸੀਂ ਆਉਂਦੇ ਆ ਕਰਤਾਰਪੁਰ ਸਾਹਿਬ ਨੂੰ ਤਾਂ ਕੋਸ਼ਿਸ਼ ਕਰੋ ਵੀ ਇੱਥੇ ਸਟੇ ਕਰ ਲਿਆ ਕਰੋ ਆ ਕੇ, ਅਤੇ ਦੂਜੇ ਦਿਨ ਇੱਥੋਂ ਕਰਤਾਰਪੁਰ ਸਾਹਿਬ ਨੂੰ ਚਲੀ ਜਾਏਗਾ। ਕੋਸ਼ਿਸ਼ ਕਰਿਆ ਕਰੋ ਵੀ ਬਾਕੀ ਤੁਹਾਡੀ ਆਪਦੀ ਮਰਜ਼ੀ, ਤੁਸੀਂ 6 ਜਾਂ 5 ਵਜੇ ਤੋਂ ਚੱਲ ਕੇ ਵੀ ਇੱਥੇ ਪਹੁੰਚ ਸਕਦੇ। ਸਵੇਰੇ 8 ਵਜੇ ਕਰਤਾਰਪੁਰ ਸਾਹਿਬ ਦਾ ਲੰਘ ਇੱਥੇ ਖੁੱਲ੍ਹ ਜਾਂਦਾ। ਆਪਣੇ ਭਾਈ ਸਾਹਿਬ ਦੱਸ ਜਿਹਨੂੰ ਤੁਸੀਂ ਰੂਮ ਲਿੱਤਾ ਉਹ ਦੱਸ ਰਹੇ ਤੇ ਮੈਨੂੰ, ਅਤੇ ਬਾਕੀ ਮੈਂ ਸਾਰਾ ਵੀਡੀਓ ਹੋਰ ਦੱਸਿਆ। ਬਾਕੀ ਤੁਸੀਂ ਕਮੈਂਟ ਕਰੋ ਹੋਰ ਤੁਸੀਂ ਕੁਛ ਹੋਰ ਪੁੱਛਣਾ ਚਾਹੁੰਦੇ ਆ। ਰੂਮ ਇੱਥੇ ਅਵੇਲੇਬਲ ਨੇ ਅਤੇ ਰੂਮ ਵੀ ਮਿਲ ਜਾਂਦਾ, ਉਹਨੂੰ ਤਾਂ ਰੂਮ ਮਿਲਿਆ। ਅਤੇ ਕੋਸ਼ਿਸ਼ ਕਰਿਆ ਕਰੋ ਬਈ ਸੁਬਹਾ ਜਲਦੀ ਵੀ ਜਲਦੀ ਆ ਜਾਵੇ, 3 ਜਾਂ 4 ਵਜੇ ਆ ਕੇ ਤੁਹਾਨੂੰ ਰੂਮ ਮਿਲ ਜਾਵੇ। ਕਈ ਵਾਰ ਸੰਗਤ ਇੱਥੇ ਜ਼ਿਆਦਾ ਹੁੰਦੀ ਹੈ, ਫਿਰ ਰੂਮ ਨਹੀਂ ਮਿਲਦਾ ਹੈਗਾ। ਅਤੇ ਉਹਨਾਂ ਨੂੰ ਪੁੱਛਿਆ ਸੀ ਮੈਂ ਕਿਹਾ ਵੀ ਜਦੋਂ ਸੰਗਤ ਵੱਜ ਫਿਰ ਕਹਿੰਦਾ ਵੀ ਅਸੀਂ ਜਿਹੜੀ ਹਾਲ ਇੱਥੇ ਇੱਥੇ ਅਸੀਂ ਮੈਟ ਲਾ ਦਿੰਦੇ ਹਾਂ ਅਤੇ ਸੰਗਤਾਂ ਨੂੰ ਰਜਾਈਆਂ ਕੰਬਲ ਇੱਥੇ ਦੇ ਦਿੰਦੇ ਫਿਰ ਜੇ ਰੂਮ ਨਾ ਮਿਲੇ। ਫਿਰ ਇਹ ਹੈ ਇਹਦਾ ਪ੍ਰਬੰਧ ਪੂਰਾ ਹੈਗਾ ਇੱਥੇ ਡੇਰਾ ਬਾਬਾ ਨਾਨਕ, ਸਾਡੇ ਬਾਬੇ ਦਾ ਡੇਰਾ, ਬਾਬੇ ਨਾਨਕ ਦਾ ਡੇਰਾ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਦੂਜੀ ਸਵੇਰ ਹੋ ਗਈ ਹੈ ਅਤੇ ਤੁਹਾਨੂੰ ਹੁਣ ਅੰਦਰ ਦੇ ਦਰਸ਼ਨ ਕਰਵਾਉਂਦੇ ਹਾਂ। ਅਤੇ ਰਾਤ ਤਾਂ ਜਦੋਂ ਹਨੇਰਾ ਹੋ ਗਿਆ ਸੀ ਅਤੇ ਕੁਝ ਨਹੀਂ ਸੀ ਦਿਖਿਆ, ਅਤੇ ਹੁਣ ਅਸੀਂ ਇੱਥੋਂ ਫਿਰ ਚੱਲ ਪੈਣਾ ਥੋੜ੍ਹੇ ਟਾਈਮ ਤੱਕ ਉੱਧਰ ਨੂੰ ਕਰਤਾਰਪੁਰ ਸਾਹਿਬ ਨੂੰ, ਅਤੇ ਚੱਲਦੇ ਹਾਂ ਆਪਣੇ ਅੰਦਰ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਨ ਤੁਸੀਂ ਨਾ ਤੁਸੀਂ ਨਹੀਂ, 2-3 ਵੀਡੀਓ ਆਉਣਗੇ ਕਰਤਾਰਪੁਰ ਸਾਹਿਬ ਅਤੇ ਕੋਰੀਡੋਰ ਦੇ ਜੋ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ।